ਕੀ ਨਾਮ ਹੈ ਤੁਹਾਡਾ ਜੀ? ਮੇਰਾ ਨਾਮ ਹੈਗਾ ਮਨਪ੍ਰੀਤ ਸਿੰਘ ਜੀ। ਅੱਛਾ, ਜਿਹੜਾ ਇਹ ਸਰਕਾਰ ਨੇ ਕੀਤਾ ਵੀ ਐਤਵਾਰ ਨੂੰ ਸੇਵਾ ਕੇਂਦਰ ਖੁੱਲੇ ਰਹਿਣਗੇ, ਇਹਦਾ ਸ਼ਡਿਊਲ ਕਿਵੇਂ ਕੀਤਾ ਤੇ ਇੱਕ ਦੋ ਤੇ ਜਿਹੜਾ ਤੁਹਾਡੇ ਕਰਮਚਾਰੀਆਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਵੀ ਸਾਡੀ ਤਨਖਾਹ ਵੱਲ ਤਾਂ ਕੋਈ ਗੌਰ ਨਹੀਂ, ਕੰਮ ਹੋਰ ਦਿੱਤਾ ਜਾ ਰਿਹਾ ਦਾ? ਹਾਂਜੀ, ਜਿਹੜਾ ਸਾਡਾ ਟਾਈਮ ਦਾ ਸ਼ਡਿਊਲ ਕੀਤਾ ਗਿਆ ਹੈਗਾ ਜੀ, ਉਹ ਸਾਡਾ ਕਾਊਂਟਰ ਵਾਈਜ਼ ਕੀਤਾ ਗਿਆ ਹੈਗਾ ਗਾ ਵੀ ਅੱਧਾ ਸਟਾਫ ਆ ਜਿਹੜਾ 50% ਸਟਾਫ ਆ ਉਹ ਜਿਹੜਾ 8 ਤੋਂ 8 ਵਜੇ ਆਇਆ ਕਰੂਗਾ ਜੀ, ਉਸਦੀ ਡਿਊਟੀ 4 ਵਜੇ ਤੱਕ ਹੋਇਆ ਕਰੂਗੀ। ਜਿਹੜਾ ਸਟਾਫ 10 ਵਜੇ ਆਇਆ ਕਰੂਗਾ ਉਹਦੀ ਡਿਊਟੀ ਹੈਗੀ ਜਿਹੜੀ ਉਹ 6 ਵਜੇ ਤੱਕ ਹੋਇਆ ਕਰੂਗੀ। ਜਿਹੜਾ ਸ਼ਨੀਵਾਰ ਨੂੰ ਸਟਾਫ ਆਇਆ ਕਰੂਗਾ 50% ਜੀ, ਉਹ 8 ਤੋਂ 4 ਡਿਊਟੀ ਦਿਆ ਕਰੂਗਾ ਜੀ, ਅਤੇ ਜਿਹੜਾ ਸ਼ਨੀਵਾਰ ਨੂੰ ਆ ਗਿਆ ਉਸਨੂੰ ਐਤਵਾਰ ਦੀ ਛੁੱਟੀ, ਸੰਡੇ ਦੀ ਛੁੱਟੀ ਹੋਇਆ ਕਰੂਗੀ। ਜਿਹੜਾ ਸੰਡੇ ਨੂੰ ਆ ਗਿਆ ਜੀ ਉਹ ਸ਼ਨੀਵਾਰ ਨੂੰ ਆਇਆ ਕਰੂਗਾ, ਉਹਦੀ ਵੀ ਡਿਊਟੀ 8 ਤੋਂ 4 ਆ, ਯਾਨੀ ਕਿ ਸ਼ਡਿਊਲ 50-50% ਕਰਤਾ ਜੀ। ਡਿਊਟੀ 8 ਘੰਟੇ ਆ, ਛੁੱਟੀ ਵੀ ਉਸੇ ਤਰ੍ਹਾਂ ਹੀ ਹੈ, ਪਰ ਜਿਹੜਾ ਕੋਈ ਸਾਡਾ ਤਨਖਾਹਾਂ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਾਧਾ ਨਹੀਂ ਕੀਤਾ ਗਿਆ ਹੈਗਾ ਜੀ। ਕਿੰਨੇ ਪਿੰਡਾਂ ਦੇ ਲੋਕ ਨਿਰਭਰ ਆ ਇਸ ਸੇਵਾ ਕੇਂਦਰ ਤੇ? ਇਸ ਉੱਤੇ ਹੈਗੇ ਨੇ ਜੀ 45+ ਪਿੰਡਾਂ ਦੇ ਲੋਕ ਨਿਰਭਰ ਨੇ ਜੀ ਇਸ ਸੇਵਾ ਕੇਂਦਰ ਦੇ। ਔਰ ਸੇਵਾ ਕੇਂਦਰ ਮੁਲਾਜ਼ਮਾਂ ਦੀ ਕੀ ਮੰਗ ਆ ਜੀ? ਸੇਵਾ ਕੇਂਦਰ ਮੁਲਾਜ਼ਮਾਂ ਦੀ ਤਾਂ ਇਹੀ ਮੰਗ ਆ ਜੀ, ਜੋ ਕਿ ਸੇਵਾ ਕੇਂਦਰ ਮੁਲਾਜ਼ਮ ਆਪਣਾ ਕੰਮ ਆ ਜਿਹੜਾ ਉਹ ਸਹੀ ਢੰਗ ਤਰੀਕੇ ਨਾਲ ਕਰ ਰਹੇ ਨੇਗੇ ਅਤੇ ਸਰਕਾਰ ਨੂੰ ਵਧੀਆ ਮੁਨਾਫਾ ਦੇ ਰਹੇ ਨੇਗੇ, ਇਹਨਾਂ ਦੀਆਂ ਤਨਖਾਹਾਂ ਵੱਲ ਆ ਜਿਹੜਾ ਉਹ ਪੂਰਾ ਯਾਨੀ ਕਿ ਧਿਆਨ ਦਿੱਤਾ ਜਾਵੇ, ਜੋ ਕਿ ਇੱਕ ਬਹੁਤ ਹੀ ਘੱਟ ਤਨਖਾਹ 'ਤੇ ਇੰਨਾ ਜ਼ਿਆਦਾ ਕੰਮ ਕਰ ਰਹੇ ਨੇਗੇ। ਘੱਟੋ ਘੱਟ ਸਾਡੇ ਕੋਲ ਇਸ ਸੇਵਾ ਕੇਂਦਰ ਭਦੌੜ ਦੇ ਵਿੱਚ 75+ 80+ ਐਂਟਰੀਆਂ ਸਾਡੀਆਂ ਡੇਲੀ ਹੋ ਜਾਂਦੀਆਂ ਨੇਗੀਆਂ ਜੀ।